Sa që kalë dërshku me mërë të më danë të rësarjën dhe i këfar firë të suagët ka dhinja, si tarën në galba desh ka shuvëq. Dërshku arë desh shuvëq gjithë së këshirë të natuari mulakat kërba në gjarja. O ik multi talented lady ne. Gjihan dërshku, unë anë 18 salë të army school vëq teaching dhe job vë kitti, o ik counselor vë ne, model vë ne, të nal nal anchor vë ne, or motivational speaker vë ne. ते उन्होंने मिसिज पंजाब डिस्कवर योरसेल्फ 2018 विच रोल मॉडल का भी खिताब जितया। तो दर्शकों आओ फिर असी गलबात करते हैं कवलजीत कौर जी के नाल ते पुछदे हैं उन्हां तों उन्हां दे सफर बारे कुछ सवाल। कवलजीत जी सत श्रीकाल स्वागत है। सत श्रीकाल मैम। सत श्रीकाल जी। सब तो पहला तो जानना चाहवांगे कि जिहड़ा मॉडलिंग लाइन का सफर है वह तुसी कदों शुरू किया? मैं 2018 समर्स दे विच प्लान किया कि आई विल स्टार्ट मॉडलिंग दिस ईयर। अच्छा जी। तो आई वॉज ऑन ब्रेक कि स्कूल तो मैं थोड़ी लीव ते सी मैं अपने बच्चों के नाल बिजी सी इन बिटवीन मैं थोड़ा टाइम मिलया तो मैं फेसबुक के पेज से इनू लाइक किया तो मैं अद तो जानकारी ली कि हाउ वी कैन पार्टीसपेट इन द मॉडलिंग तो उस विच पार्टीसपेट करन दा मन मेरे बेटे ने बनाया। अच्छा जी। ही वॉज ऑन लीव दैट टाइम तो कहता कि हाँ मम्मा यू कैन डू यू शुड गो देयर। ओके। तो दैन आई पार्टीसपेटेड देयर। जी। तो जिहड़ा इहदा शौक है वह कदों पैदा होया? शौक तो मेरा मैम बचपन तो ही सी लेकिन एक मिडिल क्लास फैमिली होने दे जदों आपां एक मिडिल क्लास फैमिली विच जन्म लैंदे आ तो उत्थे शौक आपां पूरे नहीं कर सकते। बिल्कुल बिल्कुल। तो ज्यों ज्यों आपां वड्डे हुंदे गए शौक होर वधदे गए। आफ्टर मैरिज मैं हर शौक अपना पूरा कीता ते हुण भी मेरा ए सी कि नाउअडेज आई वॉज सिंगल। ठीक है। पिछे मेरे हसबैंड एक्सपायर हो गए ते उस तो बाद मेरे काफी शौक दब गए सी लेकिन हुण मेरे बच्चे बहुत सैटल ने तो मैं सपोर्ट करते हैं कि मम्मा जो चीज जो विश तुहाडी रह गई है तुसीं उह पूरी करनी है। तो जो भी स्कूल के भी कोई फंक्शन वगैरह होंगे तो मेरा यही होंगे कि मैं बच्चों कोई आइटम अगर तैयार करवा की ड्यूटी दी जाती है तो मैं मॉडलिंग ही करवाव या कोई इदा की आइटम पेश करा कि जिद मेरा शौक भी पूरा हो और बच्चे भी अगे आ सक। जी जी जी। पर जिस जैसी गल करिए कि उम्र के इस पड़ाव से आके मॉडलिंग ही क्यों चुनी? उम्र के इस पड़ाव में आके मॉडलिंग क्यों चुनी? जी जी जी। मैडम उम्र का बढ़ना तो दस्तूरे जहाँ है महसूस ना करो तो ये बढ़ती कहाँ है। बिल्कुल बिल्कुल बिल्कुल। तो इसको तो मैं काउंट नहीं करूंगी कि उम्र बढ़ने के साथ किसी ने कहा है कि बढ़ती उम्र सुंदरता को खो देती है लेकिन बात तो ये है ये दिल से रूह में उतर जाती है। जी बिल्कुल जी बहुत खूबसूरत। पर जैसे गल करी मॉडलिंग लाइन तुसी 2018 ते ज्वाइन की उस तो पहले थोड़ा की काम करते सी तुसी? मैं अपनी फर्स्ट जॉब जी है आफ्टर मैरिज आर्मी स्कूल ब्यास से शुरू की थी। अच्छा जी। 18 ईयर्स तक मैं उत्थे जॉब की थी। उस तो बाद मेरी बेटी दी मास्टर डिग्री से एडमिशन होया थापा यूनिवर्सिटी पटियाला विच देन आई लेफ्ट द जॉब एंड वेंट देयर देन आई स्टार्टेड एज अ कोऑर्डिनेटर जॉब देयर। उत्थे जॉब दे दौरान मेरी बेटी दी कंप्लीट भी डिग्री भी कंप्लीट हो गई देन शी वेंट टू नोएडा इन इंफोगेन इंडिया प्राइवेट लिमिटेड। तो मैं उहदे नाल नोएडा गई उत्थे मैं उहनां टाइम स्पेंड कीता कल्ली लड़की नूं छड्डना अज दी टाइम दे विच बहुत मुश्किल है तो मैं उन्होंने बहुत सपोर्ट की थी। उस तो बाद जो मैं घर वापस आई मैं फ्री सी थोड़ा टाइम कि जो बच्चे की सेटिंग हो जाएगी दैन आई विल स्टार्ट माई जर्नी अगेन कि हाँ मैं स्कूलिंग करनी है कुछ भी करना है तो मैं उसके दौरान ही सारा कुछ प्लान किया जाता कि मैं एक शौक अपना चलो यह भी पूरा कर ही लूँ। जी जी जी। टीचिंग लाइन तो मॉडलिंग आने का जो सफर है पहले तो दसो एक्सपीरियंस कि वंडरफुल एक्सपीरियंस सबन एक बार ट्राई करना चाहिए जी कि थोड़े चो कॉन्फिडेंस ਤੁਹਾਡੀ ਗਰੂਮਿੰਗ ਬਹੁਤ ਅੱਛੀ ਹੋ ਜਾਂਦੀ ਹੈ ਤੁਹਾਡਾ ਕੌਨਫੀਡੈਂਸ ਲੈਵਲ ਬਹੁਤ ਵੱਧ ਜਾਂਦਾ ਹੈ ਕਿ ਤੁਸੀਂ ਆਰਾਮ ਨਾਲ ਕਿਤੇ ਖੜੇ ਹੋ ਕੇ ਗੱਲ ਕਰ ਸਕਦੇ ਹੋ। ਜੀ ਇਹ ਐਕਸਪੀਰੀਅੰਸ ਮੈਂ ਉੱਥੋਂ ਵੀ ਲਿਆ। ਆਲਰੇਡੀ ਆਪਾਂ ਆਰਮੀ 'ਚ ਰਹਿ ਕੇ ਬਹੁਤ ਬੋਲਡ ਹੋ ਜਾਂਦੇ ਹਾਂ ਆਰਮੀ ਦੇ 18 ਈਅਰ ਜਿਹੜੇ ਮੈਂ ਨਿਕਾਲੇ ਉੱਥੇ 18 ਸਾਲ ਉਹਨਾਂ ਦੇ ਨਾਲ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਉੱਥੋਂ ਆਰਮੀ ਆਫਿਸਰਸ ਵਾਈਫ ਔਰ ਆਰਮੀ ਆਫਿਸਰਸ ਦੇ ਨਾਲ ਰਹਿਣਾ ਔਰ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਵੀ ਹੈ ਮੈਂ ਤੇ ਉਹਨਾਂ ਤੋਂ ਹੀ ਸਿੱਖਦੇ ਹੋਏ ਮੈਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਹੈ ਔਰ ਆਪਾਂ ਇੱਥੋਂ ਵੀ ਕੁਛ ਨਾ ਕੁਛ ਗੇਨ ਹੀ ਕੀਤਾ ਹੈ ਤਾਂ ਮੈਂ ਤਾਂ ਹਰ ਕਿਸੇ ਨੂੰ ਕਹਾਂਗੀ ਇੱਕ ਵਾਰ ਐਕਸਪੀਰੀਅੰਸ ਜ਼ਰੂਰ ਕਰ ਹੀ ਲਓ। ਜੀ ਜੀ ਜੀ। ਅਤੇ ਜੇ ਅਸੀਂ ਗੱਲ ਕਰੀਏ ਇੱਕ ਜਿਹੜੇ ਟੀਚਰ ਹੁੰਦੇ ਹੋ ਅਤੇ ਬਹੁਤ ਰਿਸਪੋਂਸੀਬਿਲਟੀਜ਼ ਹੁੰਦੀ ਹੈ ਬੱਚਿਆਂ ਨੂੰ ਪੜ੍ਹਾਉਣਾ ਉਹਨਾਂ ਦਾ ਸਿਲੇਬਸ ਪੂਰਾ ਕਰਾਉਣਾ ਜਾਂ ਐਜ਼ ਅ ਕੋਆਰਡੀਨੇਟਰ ਵੀ ਜੇ ਅਸੀਂ ਗੱਲ ਕਰੀਏ ਪੂਰੇ ਸਕੂਲ ਦੇ ਇੰਸਟੀਟਿਊਟ ਦਾ ਸਾਰੀ ਬਹੁਤ ਸਾਰੀ ਰਿਸਪੋਂਸੀਬਿਲਟੀ ਹੁੰਦੀ ਹੈ ਉਹਦੇ ਨਾਲ ਮਾਡਲਿੰਗ ਕਰਨਾ ਔਖਾ ਸੀਗਾ ਜਾਂ ਈਜ਼ੀ ਸੀ? ਪਲੈਨਿੰਗ ਤਾਂ ਮੈਡਮ ਮੇਰੀ ਸ਼ੁਰੂ ਤੋਂ ਚੱਲ ਰਹੀ ਸੀ ਕੁਛ ਕਰਨਾ ਚਾਹੋ ਨਾ ਤਾਂ ਰਾਸਤੇ ਮਿਲ ਹੀ ਜਾਂਦੇ ਹੈ। ਬਿਲਕੁਲ। कुछ करना चाहो तो रास्ते मिल जाते हैं नहीं करना तो बहाने भी मिल जाते हैं। बिल्कुल बिल्कुल। तो वो चीज है कि हाँ हर कुछ मैनेज करते हुए आप कर सकते हैं ये एक्सक्यूजेस देने वाली तो कोई गल नहीं है कि आप ये नहीं कर सकते नहीं। हर कोई चीज हर टाइम पे हम
ਕਰਨੀ ਹੋਣੀ ਚਾਹੀਦੀ ਹੈ, ਅੰਦਰ ਵਿਲ ਪਾਵਰ ਹੋਣੀ ਚਾਹੀਦੀ ਹੈ, ਤੁਸੀਂ ਕਰ ਸਕਦੇ ਹੋ ਜੀ। ਅਤੇ ਜੇ ਗੱਲ ਕਰੀਏ ਸਪੋਰਟ ਦੀ, ਸਟੂਡੈਂਟਸ ਔਰ ਤੁਹਾਡਾ ਜਿਹੜਾ ਸਟਾਫ ਸੀਗਾ ਤੁਹਾਡੇ ਸਕੂਲ ਵਾਲੇ, ਕਿੰਨਾ ਕੁ ਸਪੋਰਟ ਰਿਹਾ ਉਹਨਾਂ ਦਾ? ਬਹੁਤ ਅੱਛਾ ਸਪੋਰਟ ਰਿਹਾ। ਈਵਨ ਕਿ ਜਿਸ ਸਕੂਲ 'ਚ ਮੈਂ ਐਜ਼ ਅ ਕੋਆਰਡੀਨੇਟਰ ਜੋਬ ਕੀਤੀ ਹੈ, ਉਹਨਾਂ ਦੇ ਤੱਕ ਬੱਚੇ 10th ਵਾਲੇ 9th ਵਾਲੇ, ਉਹਨਾਂ ਦੇ ਕਮੈਂਟਸ ਅਗਰ ਫੇਸਬੁੱਕ 'ਤੇ ਪੜ੍ਹਦੇ ਹਾਂ ਤਾਂ ਮਨ ਨੂੰ ਵੀ ਪ੍ਰਾਊਡ ਫੀਲ ਹੁੰਦਾ ਕਿ ਵਾ ਆਲ ਆਰ ਸਪੋਰਟਿੰਗ ਮੀ। ਮੇਰੇ ਸਟਾਫ ਨੇ, ਆਰਮੀ ਸਕੂਲ ਦੇ ਸਟਾਫ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ। ਮੇਰੇ ਕੋਲ ਜਿਸ ਸਕੂਲ 'ਚ ਮੈਂ ਪ੍ਰਾਈਵੇਟ ਸਕੂਲ 'ਚ ਜੁਆਇਨ ਕੀਤਾ ਸੀ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਔਰ ਮੈਨੂੰ ਉਹਨਾਂ ਨੇ ਮੇਰਾ ਹੌਸਲਾ ਵਧਾਇਆ ਕਿ ਮੈਡਮ ਆਪ ਕਰ ਸਕਦੇ ਹੋ, ਆਪ ਮੇਂ ਇਹ ਟੈਲੈਂਟ ਹੈ, ਆਪ ਜ਼ਰੂਰ ਜਾਓ। ਤਾਂ ਉਹ ਚੀਜ਼ ਉਨਕੇ ਕਹਿਣੇ ਸੇ ਵੀ ਮੇਰੇ ਮੇਂ ਥੋੜ੍ਹੀ ਔਰ ਇੰਸਪੀਰੇਸ਼ਨ ਬੜ ਗਈ ਕਿ ਹਾਂ ਮੈਨੇ ਕਰਨਾ ਹੈ, ਸਪੋਰਟ ਮਿਲ ਗਿਆ ਤਾਂ ਮੈਂ ਅੱਗੇ ਵਧਣ ਕੀ ਔਰ ਜਲਦੀ ਸੇ ਜਲਦੀ ਜਲਦੀ ਕੋਸ਼ਿਸ਼ ਕਰਦੀ ਰਹੀ ਕਿ ਹਾਂ ਹੋ ਜਾਏ। ਜੀ ਜੀ ਜੀ। ਤੁਸੀਂ ਹੁਣੇ ਦੱਸਿਆ ਸੀਗਾ ਕਿ ਫੈਮਿਲੀ ਵਿੱਚ ਜਿਹੜਾ ਤੁਹਾਡਾ ਬੇਟਾ, ਉਹਨੇ ਤੁਹਾਨੂੰ ਬਹੁਤ ਮੋਟੀਵੇਟ ਕੀਤਾ ਅਤੇ ਤੁਹਾਡੇ ਬੱਚਿਆਂ ਨੇ ਕਿਹਾ ਕਿ ਹੁਣ ਤੁਸੀਂ ਆਪਣੇ ਡ੍ਰੀਮਸ ਪੂਰੇ ਕਰ ਸਕੋ। ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਕਿ ਵੀ ਮੈਂ ਇਹ ਮਾਡਲਿੰਗ ਵਾਲਾ ਸ਼ੋਅ ਕਰਨਾ ਚਾਹੁੰਦੀ ਹਾਂ, ਮੈਂ ਪਾਰਟੀਸਪੇਟ ਕਰ ਰਹੀ ਹਾਂ, ਕੀ ਰਿਐਕਸ਼ਨ ਸੀ ਫੈਮਿਲੀ ਦਾ? ਦੇ ਵਰ ਵੈਰੀ ਹੈਪੀ। ਮੈਂ ਖੁਦ ਵੀ ਬੱਚਿਆਂ ਨੂੰ ਇਨਕਰੇਜ ਕਰਦੀ ਹਾਂ ਕਿ ਦੁਨੀਆਂ ਦੇ ਵਿੱਚ ਕੋਈ ਵੀ ਚੀਜ਼ ਬੁਰੀ ਨਹੀਂ, ਅਗਰ ਤੁਸੀਂ ਸਹੀ ਹੋ, ਤੁਸੀਂ ਕੋਈ ਵੀ ਚੀਜ਼ ਕਰੋ, ਤੁਸੀਂ ਖੁਦ ਸਹੀ ਹੋ ਕੇ ਕਰੋ, ਤੁਹਾਡੇ ਵੱਲ ਕੁਛ ਗਲਤ ਨਹੀਂ ਆਏਗਾ। ਪੋਜ਼ਿਟਿਵ ਵੇ ਨਾਲ ਜਾਂਦੇ ਹੋ ਤਾਂ ਪੋਜ਼ਿਟਿਵਿਟੀ ਮਿਲੇਗੀ, ਨੈਗੇਟਿਵ ਵੇ ਨਾਲ ਜਾਓਗੇ ਤਾਂ ਨੈਗੇਟਿਵਿਟੀ ਮਿਲੇਗੀ। ਤਾਂ ਬੱਚੇ ਤਾਂ ਬਹੁਤ ਖੁਸ਼ ਸੀ, ਈਵਨ ਕਿ ਮੇਰੀ ਬੇਟੀ ਆਸਟ੍ਰੇਲੀਆ ਮੈਰਿਡ ਹੈ, ਉਹਨਾਂ ਦਾ ਉਹਦਾ ਵੀ ਫੋਨ ਆ ਰਿਹਾ ਸੀ ਕਿ ਮੰਮਾ ਯੂ ਮਸਟ ਗੋ ਐਂਡ ਯੂ ਵਿਲ ਵਿਨ ਸਮਥਿੰਗ। ਜੀ ਜੀ ਜੀ। ਬਟ ਜਿੱਦਾਂ ਤੁਸੀਂ ਦੱਸਿਆ ਕਿ ਬੀਇੰਗ ਅ ਸਿੰਗਲ ਮਦਰ, ਕੀ ਤੁਹਾਡੇ ਲਈ ਔਖਾ ਸੀਗਾ ਸਭ ਕੁਝ ਮੈਨੇਜ ਕਰਕੇ ਆਪਣੇ ਸ਼ੌਂਕ ਪੂਰੇ ਕਰਨਾ? ਬਹੁਤ ਔਖਾ ਆ ਬੀਇੰਗ ਅ ਸਿੰਗਲ। ਇੱਕ ਇੱਕ ਟਾਈਮ 'ਚ ਇੱਦਾਂ ਦਾ ਹਾਲਾਤ ਵੀ ਆ ਜਾਂਦੇ ਆ ਕਿ ਸਾਨੂੰ ਕੁਛ ਚੀਜ਼ਾਂ ਦਫਨ ਕਰਨੀਆਂ ਵੀ ਪੈਂਦੀਆਂ ਨੇ, ਬਟ ਆਪਾਂ ਉਹ ਟਾਈਮ ਤੋਂ ਬਾਅਦ ਉਹਨੂੰ ਕਰ ਸਕਦੇ ਹਾਂ ਪੂਰਾ। ਇਹ ਨਹੀਂ ਕਿ ਆਪਾਂ ਉਹਨਾਂ ਨੂੰ ਬਿਲਕੁਲ ਹੀ ਖਤਮ ਕਰ ਦਿਉ, ਕਿ ਅਗਰ ਤੁਸੀਂ ਸਿੰਗਲ ਹੋ ਤਾਂ ਆਪਣੀ ਜ਼ਿੰਦਗੀ ਜੀਣਾ ਛੱਡ ਦਿਉ। ਮੇਰੇ ਬੱਚਿਆਂ ਦੀ ਮੈਨੂੰ ਬਹੁਤ ਵੱਡੀ ਸਪੋਰਟ ਰਹੀ ਹੈ ਕਿ ਮੰਮਾ ਕੁਛ ਵੀ ਬਦਲਣਾ ਨਹੀਂ ਚਾਹੀਏ, ਜੈਸੇ ਥੇ ਵੈਸੇ ਰਹਿਣਾ ਚਾਹੀਏ। ਔਰ ਮਾਲਕ ਦੀ ਇੰਨੀ ਕਿਰਪਾ ਰਹੀ ਹੈ, ਮੇਨ ਚੀਜ਼ ਤੇ ਉਸ ਪਰਮਾਤਮਾ ਦਾ ਹੱਥ ਹੁੰਦਾ। ਜਦੋਂ ਉਹਦਾ ਹੱਥ ਤੁਹਾਡੇ ਵੱਲ ਲੈਣਾ ਤਾਂ ਤੁਹਾਨੂੰ ਕੋਈ ਡਰ ਨਹੀਂ ਹੋਣਾ ਚਾਹੀਦਾ, ਤੁਹਾਨੂੰ ਕੋਈ ਅੰਦਰੋਂ ਡਰ ਨਹੀਂ ਲੱਗਣਾ ਚਾਹੀਦਾ। ਕੁਛ ਵੀ ਕਰਨ ਜਾਓ, ਤੁਸੀਂ ਕੰਫਰਟੇਬਲ ਫੀਲ ਕਰੋਗੇ ਕਿ ਹਾਂ ਠੀਕ ਹੈ, ਮਾਲਕ ਮੇਰੇ ਨਾਲ ਹੈ ਤਾਂ ਸਭ ਕੁਛ ਮੇਰੇ ਨਾਲ ਹੈ। ਅਤੇ ਮੈਂ ਮਾਲਕ ਦੀ ਹਾਜ਼ਰ, ਉਹਨਾਂ ਨੂੰ ਇਹ ਕਹਾਂਗੀ ਕਿ ਮੈਂ ਮਾਲਕ ਦੀ ਹਾਜ਼ਰੀ ਵਿੱਚ ਬੈਠ ਕੇ ਹੀ ਹਰ ਗੱਲ ਕਰਦੀ ਹੁੰਦੀ ਹਾਂ ਕਿ ਹਾਂ ਜੇ ਮੈਂ ਆਹ ਕਰਨਾ ਹੈ ਤਾਂ ਮੈਨੂੰ ਪਰਮਿਸ਼ਨ ਦਿੱਤੀ ਜਾਵੇ, ਮੈਂ ਕਰਾਂ ਕਿ ਨਾ, ਜੇ ਚੰਗਾ ਹੋਵੇ ਤਾਂ ਮੈਨੂੰ ਉੱਥੇ ਲੈ ਜਾਣਾ, ਜੇ ਨਾ ਚੰਗਾ ਹੋਵੇ ਤਾਂ ਮੈਨੂੰ ਉੱਥੋਂ ਵਾਪਸ ਲੈ ਆਉਣਾ। ਅਤੇ ਬੱਚੇ ਮੇਰੇ ਬਹੁਤ ਖੁਸ਼ ਸੀ ਕਿ ਹਾਂ ਤੁਸੀਂ ਜਾਣਾ ਚਾਹੁੰਦੇ ਹੋ। ਮੇਰਾ ਬੇਟਾ ਔਨ ਲੀਵ ਸੀ, ਹੀ ਇਜ਼ ਦਾ ਨੈਵੀਗੇਟਿੰਗ ਆਫਿਸਰ ਇਨ ਮਰਚੈਂਟ ਨੇਵੀ ਨਾਓਡੇਜ਼, ਅਤੇ ਹੀ ਵਾਜ਼ ਔਨ ਲੀਵ ਦੈਟ ਟਾਈਮ। ਤਾਂ ਮੈਨੂੰ ਕਹਿੰਦਾ ਆਡੀਸ਼ਨਸ ਹੈ ਤਾਂ ਤੁਸੀਂ ਚਲੋ ਮੇਰੇ ਨਾਲ, ਮੈਂ ਤੁਹਾਨੂੰ ਆਡੀਸ਼ਨਸ ਲੈ ਕੇ ਜਾਂਦਾ। ਅਤੇ ਉਹਨੇ ਮੇਰੀ ਪੂਰੀ ਕੰਪਨੀ ਕੀਤੀ, ਪੂਰੀ ਸਪੋਰਟ ਕੀਤੀ ਮੈਨੂੰ ਜੀ। ਅਤੇ ਜਦੋਂ ਮਾਡਲਿੰਗ ਦਾ ਜਦੋਂ ਹੁੰਦਾ, ਜਦੋਂ ਤੁਸੀਂ ਪਾਰਟੀਸਪੇਟ ਕੀਤਾ ਮਿਸਿਸ ਪੰਜਾਬ 2018 ਵਿੱਚ, ਅਤੇ ਉਹਦੇ ਵਿੱਚ ਗਰੂਮਿੰਗ ਸੈਸ਼ਨਸ ਹੁੰਦੇ ਨੇ, ਕੁਛ ਤੁਹਾਡੀ ਡਾਂਸ ਕਲਾਸਿਸ ਲੱਗਦੀਆਂ, ਤੁਹਾਡੇ ਲਈ ਕਿੰਨਾ ਕੁ ਔਖਾ ਸੀਗਾ ਸਭ ਕੁਛ ਘਰ ਵੀ ਮੈਨੇਜ ਕਰਨਾ, ਜੋਬ ਵੀ, ਔਰ ਫਿਰ ਗਰੂਮਿੰਗ ਸੈਸ਼ਨਸ 'ਤੇ ਵੀ ਜਾਣਾ, ਕਿੰਨਾ ਕੁ ਔਖਾ ਸੀ? ਇਹ ਬਹੁਤ ਹੀ ਅੱਛਾ ਐਕਸਪੀਰੀਅੰਸ ਸੀ ਮੈਮ, ਮੈਨੂੰ ਔਖਾ ਨਹੀਂ ਲੱਗਿਆ, ਮੈਨੂੰ ਤਾਂ ਇਹਦੇ ਵਿੱਚ ਬਹੁਤ ਮਜ਼ਾ ਆਇਆ ਕਿ ਮੈਨੂੰ ਕੁਛ ਇੱਕ ਨਵਾਂ ਸਿੱਖਣ ਨੂੰ ਮਿਲਿਆ। ਕੋਰੀਓਗ੍ਰਾਫਰਸ ਮੇਰੇ ਬਹੁਤ ਅੱਛੇ ਸੀ, ਗਰੂਮਿੰਗ ਐਕਸਪਰਟ ਅਤੇ ਵੰਡਰਫੁਲ ਸੀ। ਉਹਨਾਂ ਦੇ ਨਾਲ ਤੁਸੀਂ ਗੱਲ ਕਰੋ ਤਾਂ ਤੁਹਾਡੇ ਅੰਦਰ ਖੁਦ ਹੀ ਬਖੁਦ ਪੋਜ਼ਿਟਿਵਿਟੀ ਆ ਜਾਂਦੀ ਹੈ ਕਿ ਹਾਂ ਉਹ ਕੁਛ ਦੱਸ ਰਹੇ ਨੇ ਅਤੇ ਆਪਾਂ ਇਹ ਕਰ ਸਕਦੇ ਹਾਂ। ਚਾਹੇ ਆਪਣੇ ਅੰਦਰ ਕੁਛ ਕਰਨ ਦਾ ਜਜ਼ਬਾ ਨਾ ਵੀ ਹੋਵੇ ਨਾ, ਤਾਂ ਉਹਨਾਂ ਦੀ ਗੱਲਬਾਤ ਸੁਣਨ ਤੋਂ ਲੱਗਦਾ ਕਿ ਹਾਂ ਅਸੀਂ ਕਰ ਸਕਦੇ ਹਾਂ। ਅਤੇ ਗਰੂਮਿੰਗ ਐਕਸਪਰਟ ਨੰਬਰ 1 ਸੀ ਉਹਨਾਂ ਦੀ, ਅਮਨ ਗਰੇਵਾਲ, ਵੈਰੀ ਨਾਈਸ ਲੇਡੀ, ਕਾਫੀ ਟਾਈਮ ਫੇਸਬੁੱਕ 'ਤੇ ਵੀ ਰਹਿੰਦੇ ਨੇ। ਅਤੇ ਕੋਰੀਓਗ੍ਰਾਫਰ ਹਰਦੀਪ ਰੋੜਾ ਵਾਜ਼ ਬੈਸਟ ਕੋਰੀਓਗ੍ਰਾਫਰ, ਬਹੁਤ ਹੀ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਡੀਲ ਕੀਤਾ। ਕੋਈ ਇੱਦਾਂ ਦਾ ਨਹੀਂ ਸੀ ਕਿ ਹਾਂ ਸਾਨੂੰ ਅਗਰ ਕੋਈ ਸਟੈਪ ਨਹੀਂ ਆ ਰਿਹਾ ਤਾਂ ਗੁੱਸਾ ਹੋ ਜਾਣ ਜਾਂ ਕੁਛ ਇੱਦਾਂ ਕਰਨ, ਬਹੁਤ ਹੀ ਪਿਆਰ ਨਾਲ ਉਹਨਾਂ ਨੇ ਸਿਖਾਇਆ। ਮੈਨੂੰ ਤਾਂ ਲੱਗਦਾ ਕਿ ਇੱਕ ਇੱਕ ਐਕਸਪੀਰੀਅੰਸ ਸਾਰਿਆਂ ਨੂੰ ਕਰਨਾ ਹੀ ਚਾਹੀਦਾ ਜ਼ਿੰਦਗੀ 'ਚ। ਮੈਮ ਜੇ ਅਸੀਂ ਗੱਲ ਕਰੀਏ ਤੁਹਾਡੀ ਜਿਹੜੀ ਲਾਈਨ ਹੈ ਫਰੋਮ ਅ ਟੀਚਰ ਫਿਰ ਮਾਡਲਿੰਗ ਵੱਲ ਆਉਣ ਦੀ, ਕੀ ਤੁਹਾਨੂੰ ਕਦੀ ਲੱਗਿਆ ਕਿ ਬੀਂਗ ਅ ਸਿੰਗਲ ਮਦਰ ਜਾਂ ਬੀਂਗ ਅ ਸਿੰਗਲ ਲੇਡੀ ਔਰ ਇਸ ਪਾਸੇ ਆਉਣਾ ਸੋਸਾਇਟੀ ਵਿੱਚ, ਸ਼ਾਇਦ ਸੋਸਾਇਟੀ ਇਸ ਚੀਜ਼ ਨੂੰ ਅਸੈਪਟ ਨਾ ਕਰੇ, ਆਇਆ ਸੀ ਕਦੇ ਦਿਲ 'ਚ? ਬਾਤ ਐਸੀ ਹੈ ਮੈਡਮ, ਖਵਾਬ ਚਿਨਕੇ ਉੱਚੇ ਔਰ ਮਸਤ ਹੋਤੇ ਹੈ, ਇਮਤਿਹਾਨ ਵੀ ਉਨਕੇ ਜ਼ਬਰਦਸਤ ਹੋਤੇ ਹੈ। ਅਗਰ ਆਪਣੇ ਖਵਾਬ ਪੂਰੇ ਕਰਨੇ ਹੈ ਤਾਂ ਇਹਨਾਂ ਚੀਜ਼ਾਂ ਨੂੰ ਪਾਰ ਕਰਨਾ ਹੀ ਪਏਗਾ। ਬਿਲਕੁਲ। ਅਤੇ ਜੇ ਅਸੀਂ ਲੋਕਾਂ ਦੀ ਪਰਵਾਹ ਕਰਦੇ ਰਹਾਂਗੇ ਤਾਂ ਅਸੀਂ ਆਪਣਾ ਕੁਛ ਨਹੀਂ ਕਰ ਸਕਦੇ। ਅਤੇ ਮੈਨੂੰ ਤਾਂ ਮੇਰੇ ਗੁਰੂ ਦੀ ਇਹ ਵਰਡਿੰਗ ਸੀ ਕਿ ਤੁਸੀਂ ਆਪਣੀ ਸੋਚ ਸਮਝ ਨਾਲ ਅੱਗੇ ਚੱਲਦੇ ਜਾਓ, ਲੋਕਾਂ ਨੂੰ ਪਿੱਛੇ ਛੱਡਦੇ ਜਾਓ, ਇਹ ਲੋਕ ਤੁਹਾਡੇ ਨਾਲ ਆਪਣੇ ਆਪ ਆ ਕੇ ਮਿਲਣਗੇ। ਅਤੇ ਉਹ ਗੱਲ ਬਹੁਤ ਸਹੀ ਤਰੀਕੇ ਨਾਲ ਮੇਰੇ ਅੱਗੇ ਆ ਰਹੀ ਹੈ, ਅਤੇ ਮੈਂ ਆਪਣੇ ਗੁਰੂ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਫੋਲੋ ਕਰਦੀ ਹਾਂ, ਉਹਦੀ ਹਰ ਗੱਲ ਆਪਣੇ ਜ਼ਹਿਨ 'ਚ ਰੱਖ ਕੇ ਫਿਰ ਹੀ ਮੈਂ ਕੋਈ ਕਦਮ ਚੁੱਕਦੀ ਹਾਂ। ਔਰ ਜੇ ਮੇਰਾ ਕਦਮ ਸਹੀ ਹੁੰਦਾ ਤਾਂ ਮੈਨੂੰ ਅੱਗੇ ਲੈ ਜਾਂਦਾ, ਜੇ ਮੇਰੇ ਉਹਨੂੰ ਲੱਗਦਾ ਹੈ ਕਿ ਮੇਰੇ ਲਈ ਇਹ ਗਲਤ ਹੈ ਤਾਂ ਮੈਨੂੰ ਕਦੀ ਵੀ ਉਸ ਰੱਖ ਨਹੀਂ ਜਾਂਦਾ। ਅਤੇ ਮੈਂ ਇਸ ਚੀਜ਼ ਨੂੰ ਮੰਨਦੀ ਹਾਂ ਕਿ ਮਾਲਕ ਨਾਲ ਹੈ ਤਾਂ ਤੁਸੀਂ ਹਰ ਕੰਮ ਕਰੋ। ਜੀ ਬਿਲਕੁਲ। ਅਤੇ ਜੇ ਅਸੀਂ ਗੱਲ ਕਰੀਏ ਫਿਊਚਰ ਦੀ,
ਇੱਕ ਸਕੂਲ ਸਟਾਰਟ ਕਰਨ ਦਾ ਪਲਾਨ ਕਰ ਰਹੀ ਸੀ ਮੈਂ ਮੇਰੀ ਕਿਸੇ ਪਾਰਟਨਰ ਨਾਲ ਗੱਲ ਵੀ ਹੋ ਰਹੀ ਹੈ ਕਿ ਦੋ ਤਿੰਨ ਪਾਰਟਨਰ ਮਿਲ ਕੇ ਅਸੀਂ ਸਕੂਲ ਸਟਾਰਟ ਕਰਾਂਗੇ ਤਾਂ ਮੈਂ ਤੁਹਾਨੂੰ ਜਲਦੀ ਹੀ ਐਜ਼ ਅ ਪ੍ਰਿੰਸੀਪਲ ਮਿਲਾਂਗੇ ਹੁਣ ਅਤੇ ਮਾਡਲਿੰਗ ਅਗਰ ਮੈਨੂੰ ਚਾਂਸ ਮਿਲਦਾ ਰਿਹਾ ਅੱਗੇ ਵਧਣ ਦਾ ਕੁਛ ਕਰਨ ਦਾ ਤਾਂ ਮੈਂ ਇਸ ਪਲੇਟਫਾਰਮ ਤੋਂ ਪਿੱਛੇ ਨਹੀਂ ਹਟਾਂਗੀ ਹਾਂ ਠੀਕ ਹੈ ਕਿ ਇੱਕ ਲਿਮਿਟ ਰੱਖ ਕੇ ਆਪਣੇ ਇਨਲੋਜ਼ ਨੂੰ ਵੀ ਦੇਖਦੇ ਹੋਏ ਆਪਣੀ ਫੈਮਲੀ ਨੂੰ ਵੀ ਦੇਖਦੇ ਹੋਏ ਤਾਂ ਮੈਂ ਉਹੀ ਸਟੈਪ ਚੁਣਾਂਗੀ ਜਿਹੜਾ ਉਹੀ ਰਾਹ ਚੁਣਾਂਗੀ ਕਿ ਜਿੱਥੇ 'ਤੇ ਮੈਨੂੰ ਸੇਫਟੀ ਔਰ ਸਿਕਿਉਰਿਟੀ ਵੀ ਰਹੇ ਔਰ ਪਾਪੂਲੈਰਿਟੀ ਵੀ ਰਹੇ ਜੀ ਪਰ ਮੈਮ ਤੁਸੀਂ ਇੰਨਾ ਸਭ ਕੁਛ ਕੀਤਾ ਜੋਬ ਵੀ ਕੀਤੀ ਐਜ਼ ਅ ਕੋਆਰਡੀਨੇਟਰ ਐਜ਼ ਅ ਟੀਚਰ ਫਿਰ ਮਾਡਲਿੰਗ ਵਿੱਚ ਵੀ ਆਏ ਐਂਕਰਿੰਗ ਵੀ ਕਰਦੇ ਹੋ ਮੋਟੀਵੇਸ਼ਨਲ ਸਪੀਕਰ ਵੀ ਹੋ ਪਰ ਇੱਕ ਜੇ ਕੋਈ ਕੰਮ ਜੋ ਤੁਹਾਨੂੰ ਸਭ ਤੋਂ ਵਧੀਆ ਲੱਗਦਾ ਆਪਣਾ ਇੱਕ ਕੰਮ ਕੀ ਕਰਨਾ ਸਭ ਤੋਂ ਬੈਸਟ ਲੱਗਦਾ ਤੁਹਾਨੂੰ ਮੋਟੀਵੇਸ਼ਨਲ ਸਪੀਕਰ ਔਰ ਕਾਉਂਸਲਿੰਗ ਕਿ ਇੱਕ ਮੈਂ ਆਪਣੀ ਜ਼ਿੰਦਗੀ 'ਚ ਦੇਖਿਆ ਜਦੋਂ ਮੈਂ ਇਕੱਲੀ ਹੋ ਗਈ ਮੇਰੇ ਪਾਰਟਨਰ ਚਲੇ ਗਏ ਅਤੇ ਇਨਸਾਨ ਨੂੰ ਇੱਕ ਮੋਰਲ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਬਿਲਕੁਲ ਮੇਰੇ ਘਰ ਦੇ ਵਿੱਚ ਮੈਨੂੰ ਮੇਰੇ ਫਾਦਰ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਇਮੋਸ਼ਨਲੀ ਵੀ ਕਹਿ ਲਓ ਤੁਸੀਂ ਫਾਈਨੈਂਸ਼ਲੀ ਵੀ ਕਹਿ ਲਓ ਸੋਸ਼ਲੀ ਵੀ ਮੈਨੂੰ ਹਰ ਜਗ੍ਹਾ 'ਤੇ ਉਹਨਾਂ ਨੇ ਸਪੋਰਟ ਕੀਤਾ ਅਤੇ ਮੈਂ ਦੇਖਿਆ ਕਿ ਅਗਰ ਇਨਸਾਨ ਨੂੰ ਕੁਛ ਚਾਹੀਦਾ ਲੱਖਾਂ ਰੁਪਏ ਵੀ ਤੁਹਾਡੇ ਕੋਲ ਹੋਣ ਨਾ ਤੁਸੀਂ ਅੰਦਰੋਂ ਰੋ ਰਹੇ ਹੋ ਨਾ ਤਾਂ ਤੁਸੀਂ ਕੁਛ ਨਹੀਂ ਕਰ ਸਕਦੇ ਅਤੇ ਮੈਂ ਐਜ਼ ਅ ਮੋਟੀਵੇਸ਼ਨਲ ਸਪੀਕਰ ਇਹ ਕੈਰੀਅਰ ਚੁਣਨਾ ਪਸੰਦ ਕਰਾਂਗੀ ਕਿ ਇਨਸਾਨ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਇੱਕ ਸਪੋਰਟ ਦੀ ਹੁੰਦੀ ਹੈ ਮੋਰਲ ਸਪੋਰਟ ਦੀ ਹੁੰਦੀ ਹੈ ਜਿਹਨੂੰ ਮੋਰਲ ਸਪੋਰਟ ਮਿਲ ਗਈ ਉਹ ਆਪਣੇ ਆਪ ਚੱਲਣਾ ਸ਼ੁਰੂ ਹੋ ਜਾਂਦਾ ਹੈ ਜੀ ਜਿਹਦੇ ਕੋਲ ਮੋਰਲ ਸਪੋਰਟ ਨਹੀਂ ਮਿਲਦੀ ਸਭ ਕੁਛ ਹੁੰਦੇ ਹੋਏ ਵੀ ਉਹ ਘਰ ਮਾਯੂਸ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਜੀ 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 ਬਿਲਕੁਲ ਅਤੇ ਮੈਮ ਜਿਹੜੀਆਂ ਵੀ ਲੇਡੀਜ਼ ਤੁਹਾਨੂੰ ਦੇਖ ਰਹੀਆਂ ਜਾਂ ਤੁਹਾਨੂੰ ਦੇਖ ਕੇ ਆਲਰੇਡੀ ਇੰਸਪਾਇਰਡ ਨੇ ਤੁਹਾਡੀਆਂ ਫੈਨਸ ਨੇ ਉਹਨਾਂ ਨੂੰ ਜਾਣਦੇ ਹੋਏ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮੈਂ ਤਾਂ ਇਹ ਕਹਾਂਗੀ ਕਿ ਬੀਇੰਗ ਅ ਸਿੰਗਲ ਠੀਕ ਹੈ ਮੈਂ ਇਸ ਚੀਜ਼ਾਂ ਕਰ ਸਕਦੀ ਹਾਂ ਅਤੇ ਤੁਸੀਂ ਸਾਰੇ ਵੀ ਕਰ ਸਕਦੇ ਹੋ ਬੀਇੰਗ ਅ ਸਿੰਗਲ ਅਗਰ ਮੈਂ ਸਭ ਕੁਛ ਕਰ ਸਕਦੀ ਹਾਂ ਸਾਰੇ ਵੀ ਕਰ ਸਕਦੇ ਹੋ ਇਹ ਨਾ ਸੋਚੋ ਕਿ ਆਪਾਂ ਇਕੱਲੇ ਰਹਿ ਗਏ ਅਤੇ ਆਪਾਂ ਕੁਛ ਨਹੀਂ ਕਰ ਸਕਦੇ ਜ਼ਰੂਰ ਕਰੋ ਔਰ ਅੱਗੇ ਸਫਲਤਾ ਤੁਹਾਡੇ ਲਈ ਖੜੀ ਹੈ ਤੁਸੀਂ ਇੱਕ ਸਟੈਪ ਚੁੱਕੋਗੇ ਮਾਲਕ 10 ਸਟੈਪ ਚੁੱਕ ਕੇ ਤੁਹਾਡੇ ਵੱਲ ਆਏਗਾ ਅਤੇ ਕਦੀ ਵੀ ਇਹ ਸੋਚੋ ਨਾ ਕਿ ਅਸੀਂ ਇਸ ਉਮਰ 'ਚ ਆ ਨਹੀਂ ਕਰ ਸਕਦੇ ਜਾਂ ਅਸੀਂ ਪਹਿਲਾਂ ਉਹ ਉਮਰ ਖੋ ਦਿੱਤੀ ਉਦੋਂ ਸਾਨੂੰ ਕਰਨਾ ਚਾਹੀਦਾ ਸੀ ਇਹ ਕਦੇ ਵੀ ਨਾ ਸੋਚੋ ਜਬ ਜਾਗੋ ਤਬੀ ਸਵੇਰਾ ਜੀ ਬਿਲਕੁਲ ਕਮਲ ਜੀ ਜੀ ਤੁਸੀਂ ਸਾਡੇ ਸ਼ੋਅ ਵਿੱਚ ਆਏ ਸਾਡੇ ਦਰਸ਼ਕਾਂ ਦੇ ਰੂਬਰੂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਮੈਮ ਥੈਂਕ ਯੂ